अमृतसर की पुलिस को उस समय बड़ी सफलता हासिल हुई जब उन्होंने गुप्त सूचना के आधार पर एक बिहारी को 5 किलोग्राम चरस के साथ गिरफ्तार किया। व्यक्ति की पहचान ब्रिज तिवारी के रूप में हुई है। वहीं अमृतसर पुलिस ADCP सरदार लखबीर सिंह ने बताया कि पुलिस टीम द्वारा गुप्त सूचना के आधार पर उक्त आरोपी को गिरफ्तार किया गया है। साथ ही बताया कि जांच पड़ताल की जा रही है कि कहीं अमृतसर में कोई इस तरह का गिरोह तो नहीं चल रहा जो बिहार से पंजाब में नशा बेचने का काम करता है, और अगर इस तरह का कोई भी आरोपी हुआ तो उसे जल्द ही गिरफ्तार कर लिया जाएगा। ਜੇਸ਼ ਤਿਵਾੜੀ ਹੈ ਜੀ, ਅਸੀਂ ਇੱਕ ਗ੍ਰਿਫਤਾਰ ਕੀਤਾ ਜਿਹਦੇ ਕੋਲੋਂ 5 ਕਿਲੋ ਚਰਸ ਅਸੀਂ ਬਰਾਮਦ ਕੀਤੀ ਹੈ। ਬ੍ਰਜੇਸ਼ ਤਿਵਾੜੀ ਪੁੱਤਰ ਪ੍ਰਭੂ ਤਿਵਾੜੀ ਪਿੰਡ ਪੁਖਰੀਆ ਰਾਏ ਥਾਣਾ ਚੰਨ ਪੱਟੀਆਂ ਜ਼ਿਲ੍ਹਾ ਬੇਤੀਆ ਬਿਹਾਰ ਤੋਂ ਬਿਲੋਂਗ ਕਰਦਾ ਜੀ। ਇਹ ਕੱਲ੍ਹ ਅਸੀਂ ਸਾਡੇ ਇਸੇ ਬਲਵਿੰਦਰ ਸਿੰਘ ਇੰਚਾਰਜ ਸੀ ਜੀ ਦੀ ਅਗਵਾਈ ਹੇਠ ਅਸੀਂ ਇਹਨੂੰ 5 ਕਿਲੋ ਚਰਸ ਸਮੇਤ ਕਾਬੂ ਕੀਤਾ ਅਤੇ ਅਸੀਂ ਇਹਦੇ ਕੋਲ ਪੁੱਛਗਿੱਛ ਕਰ ਰਹੇ ਹਾਂ ਵੀ ਕਿੱਥੋਂ ਲਿਆਉਂਦਾ ਇਹਦਾ ਸੋਰਸ ਜਨਰੇਟ ਕਰਨ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਕਰਾਂਗੇ। ਬਿਹਾਰ ਦਾ ਰਹਿਣ ਵਾਲਾ ਜੀ ਇੱਥੇ ਆਇਆ ਸੀ, ਇਹਨੂੰ ਗ੍ਰਿਫਤਾਰ ਕੀਤਾ, ਪੁੱਛਗਿੱਛ ਕਰਾਂਗੇ ਜੀ। ਹੁਣ ਜੋ ਡਿਟੇਲ ਹੋਏਗੀ ਉਸ ਹਿਸਾਬ ਨਾਲ ਬਣਦੀ ਕਾਰਵਾਈ ਕਰਾਂਗੇ।